ਇਹ ਇੱਕ ਅਨੋਖਾ ਖਿਡੌਣਾ ਹੈ ਜਿਹੜਾ ਗੁਬਾਰੇ, ਆਟੇ ਅਤੇ ਕਲਮ ਨਾਲ ਬਣ ਸਕਦਾ ਹੈ। ਇੱਕ ਛੋਟੀ ਪਲਾਸਟਿਕ ਦੀ ਬੋਤਲ ਨੂੰ ਕੱਟ ਕੇ ਇੱਕ ਫਨਲ ਬਣਾਓ। ਗੁਬਾਰੇ ਨੂੰ ਬੋਤਲ ਦੇ ਮੂੰਹ ਉੱਤੇ ਖਿੱਚੋ, ਉੱਤੋਂ ਖਿੱਚੋ। ਹੁਣ ਆਟੇ ਨੂੰ ਬੋਤਲ ਵਿੱਚ ਪਾਓ ਅਤੇ ਕਲਮ ਨਾਲ ਗੁਬਾਰੇ ਵਿੱਚ ਪਾਓ। ਥੋੜ੍ਹਾ ਜਿਹਾ ਆਟਾ ਭਰਨ ਤੋਂ ਬਾਅਦ ਗੁਬਾਰੇ ਨੂੰ ਗੰਢ ਮਾਰ ਦਿਓ। ਇਹ ਖਿਡੌਣੇ ਦਾ ਚਿਹਰਾ ਬਣ ਜਾਵੇਗਾ। ਕਲਮ ਨਾਲ ਪਪਟ ਦੀਆਂ ਅੱਖਾਂ, ਨੱਕ, ਮੂੰਹ, ਕੰਨ ਸਭ ਬਣਾਓ। ਹੁਣ ਤੁਸੀਂ ਆਪਣੇ ਪਪਟ ਨਾਲ ਖੇਡ ਸਕਦੇ ਹੋ। ਤੁਸੀਂ ਉਸ ਨੂੰ ਦਬਾ ਕੇ ਹੱਸਾ ਜਾਂ ਰਵਾ ਸਕਦੇ ਹੋ। ਤੁਸੀਂ ਉਸ ਦੀਆਂ ਗੱਲਾਂ ਨੂੰ ਦਬਾ ਕੇ ਟੋਇਆ ਵੀ ਬਣਾ ਸਕਦੇ ਹੋ। ਇਹ ਇੱਕ ਸਸਤਾ ਪਲੇ ਡੋ ਹੈ। ਤੁਸੀਂ ਇਸ ਨੂੰ ਦਬਾ ਕੇ ਗੁਬਾਰੇ ਦੇ ਚਿਹਰੇ ਨੂੰ ਬੜੇ ਆਕਾਰ ਦੇ ਸਕਦੇ ਹੋ।